ਗੱਡੀ ਆਈ ਨਹੀਂ ਅਜੇ ਤੱਕ ਵੇ ਇੰਨੇ ਚਿਰ ਤੇ ਟ੍ਰੇਨ ਡਿੱਕਣ ਦੇ ਸਾਡੀ ਖਲੋਤੀ ਇਹੋ ਤੇ ਨਹੀਂ ਜਾਣੀ ਕਿਤੇ ਜਾ ਨਹੀਂ ਜਾਣੀ ਕੰਡਕਟਰ ਨੂੰ ਪੁੱਛ ਕੇ ਆ ਹਾਂ ਕਦੋਂ ਜਾਣੀ ਹੈ ਟ੍ਰੇਨਾਂ 'ਚ ਕਿਹੜੇ ਕੰਡਕਟਰ ਹੁੰਦੇ ਲੈ ਦੱਸੀ ਇੱਥੇ ਵੀ ਤੇ ਟਿਕਟ ਕੱਢਦੇ ਹੀ ਹੋਣਗੇ ਜੇ ਪਤਾ ਕਰਕੇ ਆ ਨਾਲੇ ਉਹਨੂੰ ਕਹੀਂ ਆਧਾਰ ਕਾਰਡ ਚੱਲ ਜੂਗਾ ਕਿੱਥੇ ਚੱਲੇ ਭੈਣ ਜੀ ਕਦੋਂ ਦੀ ਆਏ ਜਾਉਦਾ ਬੜੀ ਜਲਦੀ ਆਈ ਮੈਂ ਵੀ ਟ੍ਰੇਨ ਡਿੱਕਣ ਡਈ ਆਉਣ ਨਹੀਂ ਡਈ ਬੜਾ ਟਾਈਮ ਲਾਤਾ ਇੰਜਨ ਸਲੋ ਹੋਣਾ ਇਹਨਾਂ ਦਾ ਟਾਇਰ ਟੁਰਨਾ ਪੈਂਚਰ ਹੋ ਗਿਆ ਹੋਵੇ ਰਸਤੇ 'ਚ ਨਹੀਂ ਤੇ ਆ ਜਾਂਦੀ ਹੁੰਦੀ ਇੰਨੇ ਕੁ ਵਜੇ ਹੋ ਸਕਦਾ ਭੈਣ ਜੀ ਟ੍ਰੇਨ ਆਉਣ ਡਈ ਹੋਵੇ ਤੇ ਅੱਗੋਂ ਨੂੰ ਫਾਟਕ ਬੰਦ ਮਿਲ ਗਿਆ ਹੋਵੇ ਤਾਂ ਟਾਈਮ ਲੱਗ ਗਿਆ ਨਹੀਂ ਤੇ ਟਾਈਮ ਨਾਲ ਆ ਜਾਂਦੀ ਆ ਫਾਟਕ ਬੰਦ ਹੋ ਗਿਆ ਹੋਣਾ ਟ੍ਰੇਨ ਦਾ ਅੱਗੇ ਮੈਂ ਵੀ ਜਦੋਂ ਸਵੇਰੇ ਆਉਂਦਾ ਸੀ ਨਾ ਰਸਤੇ 'ਚ ਫਾਟਕ ਬੰਦ ਸੀਗਾ ਮਹਾਂ ਹੀ ਪਹੁੰਚੀ ਆ ਤਾਈਓ ਟ੍ਰੇਨ ਲੇਟ ਹੋ ਗਈ ਫਾਟਕ ਬੰਦ ਹੋ ਗਿਆ ਹੋਣਾ ਇਹ ਆਹ ਵਾਲਾ ਬੈਗ ਫੜ ਲੈ ਇਹਦਾ ਧਿਆਨ ਰੱਖੀ ਇਹ 'ਚ ਕੀ ਆ ਇਹ 'ਚ ਪੂੜੀਆਂ ਤੇ ਬਿਸਕੁਟ ਆ ਨਾਲ ਲਿਮਕਾ ਰੱਖਿਆ ਜੇ ਦਿਲ ਘਬਰਾਵੇ ਤੇ ਖੜ ਇਹਦਾ ਧਿਆਨ ਰੱਖੀ ਠੀਕ ਆ ਇਹ ਕਿਹੜਾ ਸਟੇਸ਼ਨ ਹੈ ਜੀ ਹੈ ਰੇਲਵੇ ਸਟੇਸ਼ਨ ਹਾਂ ਕਿੰਨਾ ਦੀ ਕੁੜੀ ਜਿਹੜੀ ਅਨਾਉਂਸਮੈਂਟ ਕਰਦੀ ਹੈ ਬੜਾ ਅਨਾਉਂਸਮੈਂਟ ਨਹੀਂ ਹੁੰਦਾ ਅਨਾਉਂਸਮੈਂਟ ਹੁੰਦਾ ਅਨਾਉਂਸਮੈਂਟ ਕਰਦੀ ਆ ਤੇ ਬੜਾ ਉੱਚੀ ਬੋਲਦੀ ਹਮਕਾ ਤਮਕਾ ਕਰਦੀ ਰਹਿੰਦੀ ਹੈ ਇਹ ਸਿੰਗਰ ਜਾਪਦੀ ਉਹ ਜਿਹਦਾ ਗਾਣਾ ਨਹੀਂ ਆਇਆ ਆਪਣਾ ਉਹ ਗਾਣੇ ਆਉਂਦੇ ਉਹਦੇ ਮੈਨੂੰ ਬੜਾ ਪਸੰਦ ਆ ਸੁਨੰਦਾ ਸ਼ਰਮਾ ਜਾਪਦਾ ਉਹ ਹੈ ਨਾ ਉਹੀ ਹਾਂ ਸੋਹਣੀ ਅਨਾਉਂਸਮੈਂਟਾਂ ਕਰਦੀ ਆ ਵਧੀਆ ਕਰਦੀ ਆ ਆਪ ਕੀ ਗਾੜੀ ਇਤਨੇ ਸਟੇਸ਼ਨ पे ਪਹੁੰਚ ਗਈ ਹੈ ਪੂੜੀਆਂ ਛੋਲੇ ਖਵਾਵਾਂ ਤੈਨੂੰ 1.5 ਘੰਟੇ ਦਾ ਸਫ਼ਰ ਨਾਲ ਪੂੜੀਆਂ ਛੋਲੇ ਵੀ ਲੈ ਕੇ ਆਏ ਲੈ ਦੱਸ ਖਾਣ ਪੀਣ ਨੂੰ ਤੇ ਨਾਲ ਲਿਆਉਣਾ ਹੀ ਹੁੰਦਾ ਵਾ ਆ ਖਵਾਵਾਂ ਤੈਨੂੰ ਇਹ ਆ ਨਿੱਕੇ ਸਿਲੰਡਰ ਲਾਏ ਇਹਨਾਂ ਨੇ ਵਿਕਦੇ ਜਾਪਦਾ ਉਹਦੇ ਚੁੱਲ੍ਹਾ ਨਹੀਂ ਬਾਲੀ ਦਾ ਨਿੱਕਾ ਵਾਲਾ ਜਿਹੜਾ ਆਪਾਂ ਬਾਲਦੇ ਹੁੰਦੇ ਸਰਦੀਆਂ ਚਾਹ ਵਾਸਤੇ ਓਏ ਅੱਗ ਬੁਝਾਉਣ ਵਾਲੇ ਆ ਇਹ ਅੱਗ ਲਾਉਣ ਵਾਲੇ ਨਹੀਂਗੇ ਨਹੀਂ ਸਿਲੰਡਰ ਤੇ ਅੱਗ ਲਾਉਣ ਨੂੰ ਹੁੰਦਾ ਇਹ ਆ ਕਿਦਾਂ ਦਾ ਬੈਗ ਆ ਬੰਦਾ ਮਾਰ ਕੇ ਤੇ ਨਹੀਂ ਮੋਢੇ ਪਾਇਆ ਇਹਨੇ ਬੈਗ 'ਚ ਉਹ ਚੁੱਪ ਕਰ ਜਾ ਟਰੈਵਲ ਬੈਗ ਹੁੰਦਾ ਇਦਾਂ ਦਾ ਹੀ ਹੁੰਦਾ ਏ ਦੱਸ ਮੈਨੂੰ ਕੋਈ ਗਲਤ ਲੱਗਣ ਡਿਆ ਜਾਂ ਪੁਲਿਸ ਵਾਲਿਆਂ ਨੇ ਸੱਦ ਕੇ ਲਿਆ ਆ ਫ੍ਰੀ ਦੇਣ ਡਏ ਵੇ ਟਿਕਟ ਨਾ ਫ੍ਰੀ ਦੇਣ ਡਏ ਹੋਣੇ ਟਿਕਟ ਖਰੀਦੀ ਏ ਨਹੀਂ ਖਰੀਦੀ ਤੇ ਉਹ ਵੀ ਨਹੀਂਗੀ ਆਹੇ ਇਹਨਾਂ ਸਾਰਿਆਂ ਨੂੰ ਕੀ ਹੋ ਗਿਆ ਵਾ ਇੱਕਦਮ ਹੀ ਉੱਠ ਕੇ ਭੱਜ ਗਏ ਸਾਰੇ ਟ੍ਰੇਨ ਆਉਣ ਵਾਲੀ ਆ ਲੈ ਭੱਜੋ ਬਸ ਨਿਆਣੇ ਫੜੋ ਸਮਾਨ ਫੜੋ ਉਹ ਲੈ ਆ ਤੇ ਕਿਸੇ ਹੋਰ ਦਾ ਫੜ ਲਿਆ ਲੱਗਦਾ ਜਾ ਆਪਣੇ ਕਿੱਥੇ ਆ